ਇਹਦੀ ਹੋਰ ਸੀ ਕਿੱਥੇ ਹੈ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸਿਸ ਯੂਨੀਵਰਸਿਟੀ ਵੱਲੋਂ ਲਗਾਏ ਗਏ ਡੌਗ ਸ਼ੋਅ ਦੇ ਇਨਾਮ ਵੰਡ ਤੇ ਸਮਾਪਨ ਸਮਾਰੋਹ ਵਿੱਚ ਅਸੀਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਸਾਡੇ ਅੱਜ ਦੇ ਮਹਿਮਾਨ ਡਾਕਟਰ ਸਤਬੀਰ ਸਿੰਘ ਗੋਸਲ ਜੋ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਕੁਲਪਤੀ ਸਾਡੇ ਦਰਮਿਆਨ ਅਸੀਂ ਫਰਮਾਨ ਉਹਨਾਂ ਨੂੰ ਦਿਆ ਕਹਿੰਦੇ ਇਸ ਨਾਲ ਅਸੀਂ ਉਹਨਾਂ ਦੀ ਪਾਲਣਾ ਉਹਨੂੰ ਆਨੰਦ ਕਰਦੇ ਹਾਂ ਕਿਉਂਕਿ ਪੁੱਤਾਂ ਨੂੰ ਸ਼ੋਅ ਮੈਂ ਕਹੂੰਗਾ ਹਾਂ ਯੋਗਾ ਦਾ ਪਾਠ ਜਾਗੇ ਯਾਰ ਇੱਕ ਦੋ और ले ले कितना मतलब महा ऑर्डर ਦੇ ਵਿੱਚ ਵੈਸੇ ਬਣਾਇਆ ਹੈ ਕਿ ਜਦੋਂ ਉਹਨਾਂ ਦੇ ਨਾਲ ਆਰਾਮ ਨਾਲ तो कर देता देखने आया था तेरे ਚਲੇ ਗਏ ਇਦਾਂ ਦੇ ਗੋਲਡਨ ਰਿਟਰੀਵਰ ਚੈੱਕ ਇਹਨਾਂ ਦੇ ਕੰਪਿਊਟਰ ਬੜੀ ਗਏ ਭਰਾਵਾ ਕੰਪੀਟੀਸ਼ਨ ਇੱਕ ਬੰਦਾ ਤਿੰਨ ਤਿੰਨ ਲਈ ਫਿਰਦਾ ਜੀ ਆਇਆਂ ਨੂੰ ਹਰ ਉਸ ਸ਼ਖਸ ਨੂੰ ਜੋ ਅੱਜ ਦੇ ਮੇਲੇ ਵਿੱਚ ਪਹੁੰਚ ਹੋਇਆ ਹੈ।